ਚੈੱਕ ਕਰ। ਖੱਬੇ ਹੱਥ ਰੋਲੀ ਚੈੱਕ ਕਰ ਗੱਭਰੂ ਦੀ ਬੋਲੀ ਚੈੱਕ ਕਰ ਅੱਖ ਚੋਂ ਤੂੰ ਲਹਿਰ ਚੈੱਕ ਕਰ ਕਿੱਥੇ ਕਿੱਥੇ ਵਹਿਰ ਚੈੱਕ ਕਰ ਪਹਿਨ ਕਨਵੈਲੀਆਂ ਨਾ ਯਾਰੀ ਚੈੱਕ ਕਰ ਰਹਿੰਦਾ ਅਸਲੇ ਨਾਲ ਲੈਸ ਤੂੰ ਤਿਆਰੀ ਚੈੱਕ ਕਰ ਰਹਿੰਦੀ ਥੱਲੇ ਕਾਲੀ ਵੈਗਨ ਸਵਾਰੀ ਚੈੱਕ ਕਰ ਮੈਂ ਕਿਹਾ ਮਿੱਤਰਾਂ ਦੀ ਬਿੱਲੋ ਸਰਦਾਰੀ ਚੈੱਕ ਕਰ ਮੈਂ ਕਿਹਾ ਮਿੱਤਰਾਂ ਦੀ ਬਿੱਲੋ ਸਰਦਾਰੀ ਚੈੱਕ ਕਰ ਮੈਂ ਕਿਹਾ ਮਿੱਤਰਾਂ ਦੀ ਬਿੱਲੋ ਚੈੱਕ ਕਰ ਪੰਪ ਹੁੰਦੇ ਡੌਲੇ ਚੈੱਕ ਕਰ ਹੱਥ ਹੁੰਦੇ ਹੌਲੇ ਚੈੱਕ ਕਰ ਹੁੰਦੀ ਸਹਿਬ ਗੋਰੀਏ ਨੀ ਚੈੱਕ ਕਰ ਸ਼ਹਿਰ ਵਿੱਚ ਰੌਲੇ ਚੈੱਕ ਕਰ ਯਾਰ ਬੇਲੀ ਗੱਭਰੂ ਦੇ ਚੈੱਕ ਕਰ ਨਾਲ ਜੋ ਬਿਠਾਏ ਚੈੱਕ ਕਰ ਅਟੈਂਸ਼ਨ ਜੋ ਗੇਨ ਕਰਦੇ ਚੈੱਕ ਕਰ ਰਾਣੋ ਦੇ ਅਲਾਏ ਚੈੱਕ ਕਰ ਜਿਹੜੇ ਘੂਰਦੇ ਆ ਮੇਰੀ ਵਾਰੀ ਚੈੱਕ ਕਰ ਖੁੱਤੀ ਪਾਉਣ ਦੀ ਲਈ ਆ ਜ਼ਿੰਮੇਵਾਰੀ ਚੈੱਕ ਕਰ ਸਰੀ ਵਾਲਿਆਂ ਦੀ ਫਸਦੀ ਗਰਾਰੀ ਚੈੱਕ ਕਰ ਮੈਂ ਕਿਹਾ ਮਿੱਤਰਾਂ ਦੀ ਬਿੱਲੋ